दोस्तों, सत श्री अकाल, नमस्ते, सलाम। अज मैं तुहाडे वास्ते एक कहानी लेके हाजिर होया हाँ। मेरी इस कहानी का नाम है मुरझांदे फुल्लां दी महक। ये कहानी सच के आधार उत्ते लिखी गई है, पर इस कहानी दे विचले पात्रां दे नाम अते शहरां दे नाम काल्पनिक हन। इस कहानी दे कुछ पात्र जिउंदे जागदे हन अते समाज विच मान सन्मान दी जिंदगी बतीत कर रहे हन। कहानी नूं चलदा रखण वास्ते लेखक वल्लों थोड़ा बहुता हेर फेर किया गया है अते इस दे नाल कहानी दे असली पात्र पूरी तरह सहमत हैं। इस कहानी दे नाल किसी की जिंदगी का सुमेल हो जाना कुदरती मेल मन्या जाएगा। इस विच लेखक किसी भी गल का जिम्मेवार नहीं है। लेखक अमरीक सिंह सरा। आओ हुण आपां मुरझांदे फुल्लां दी महक कहानी नूं शुरू करदे हाँ। किरण अते अमृत दोवें एक दूजे नूं हाई स्कूल दी पढ़ाई वेले तो ही जाणदे सन। भावें उह दोवें अलग अलग पिंडां दे सन, पर दसवीं दी पढ़ाई करन वास्ते उन्हां नूं छापियां वाली दे हाई स्कूल विच ही पढ़न आउणा पैंदा सी। कुदरत दी मर्जी हाई स्कूल करन तों बाद उन्हां दोवां दे मापिआं ने उन्हां वास्ते मलोट मंडी दा डीएवी कॉलेज ही चुन लिया सी। हाई स्कूल दी पहचान होण करके उह एक दूजे नूं चंगी तरह बुलाउण लग गए सन अते कंटीन विच बैठ के चाह भी पीन लग गए सन। दसवीं क्लास करन तों बाद शहर दे कॉलेज विच आ के किरण निखर जी गई सी। शायद उसने जवानी विच पैर धर लिया सी। वैसे भी वह नैण नक्श दी बहुत सोहनी सी, भावें उसका रंग कणक वन्ना ही सी। कॉलेज विच नवीं कुड़ी आई वेख के पुराने कॉलेजिएट मुंडे मक्खियां वांग किरण दे आले दुआले गेड़े कढ़न लग पए सन, पर उस दे नाल अमृत नूं देख के उन्हां दी हिक उत्ते सप जिहा लेटदा सी। किरण हर वेले अमृत नाल ही जुड़ी रहिंदी सी, जिस करके पुराने भूंड स्टूडेंट जिस करके पुराने भूंड स्टूडेंट ये कह के अपने मन नूं तसली दे लैंदे सन कि ये तां अपना आशक नाल ही लैके आई है। हुण उन्हां वास्ते किरण नाम दे अंगूर खट्टे हो गए सन। कॉलेज दे चलदिआं ही अमृत दा अते किरण दा गूढ़ा प्यार पै गया सी। उन्हां दे प्यार दीआं कहानियां गाहे अवगाहे हुंदीआं होईआं दोवां दे घरां दे दरवाजे तक पहुँच गईआं सन। मापिआं दी थोड़ी बहुती डांट फिटकार तो बाद दोवां दे मापे एक दूजे नाल सहमत हो गए सन, क्योंकि दोवें घरां दे माली अते घरेलू हालात एक दूजे नाल मेल खांदे सन। देखण पाखण विच दोवां घरां दी माली हालत बहुत चंगी सी अते लैण देण दी मंग भी कोई नहीं सी। कॉलेज दे चलदिआं ही उन्हां दी मंगणी हो गई अते कॉलेज दे खत्म होण तों बाद उन्हां दा विआह कर दित्ता जावेगा, ये दोवें धिरां ने तय कर लिया सी। कॉलेज दे अखीरले दिनां विच ही अमृत ने टीटी दी नौकरी अप्लाई कर दित्ती सी। रेलवे महकमे विच टीटी दी नौकरी अप्लाई कर दित्ती सी। रब दी मेहर नाल अमृत दी अर्जी मंजूर हो गई अते कॉलेज दे अखीरले पेपरां तों बाद
उसने अक्तूबर विच टीटी दी ड्यूटी ज्वाइन कर ली सी। उस दे घर दे ते किरण दे घर दे हुण विआह दी काहली कर रहे सन, पर अमृत चाहुंदा सी कि उह साल कु नौकरी करके थोड़े पैसे जोड़ लवे, फिर उह विआह कराएगा। अमृत ने किरण नूं मना लिया सी अते किरण ने अपने घरदिआं नूं राजी कर लिया सी। अमृत दे मां प्यो भी मन गए सन क्योंकि अमृत उहनां दा इकलौता पुत्तर सी अते बड़ियां मन्नतां तों बाद जम्मिआ सी। अगों फिर उहनां दे कोई औलाद नहीं होई सी। जिन्हां दिनां विच अमृत ने रेलवे की नौकरी ज्वाइन कीती सी उहनां दिनां विच पंजाब दे हालात बहुत खराब सन। सिख नौजवान सरकार तो बागी हो के हक सच की लड़ाई लड़ रहे सन, अते पुलिस CRP अते आर्मी सिख नौजवानों चुन चुन के मार रही सी। सिख नौजवानों चुन चुन के मार रही सी। रोज़ खेतां विच झूठे मुकाबलियां दे नाम हेठ सिख नौजवानों दीयां लाशां रुल रही सन। पुलिस वल्लों घरां विचों चुके गए नौजवानों का कोई थौ पता नहीं चल रहा सी कि वह कित्थे हन अते किधर नूं गए। अपने घर विचों निकले हर नौजवान का अते अधेड़ उम्र के बंदियां का पता ही नहीं सी कि वह शाम नूं घर वापस आउणगे जां नहीं। किरण अते अमृत एक दूजे नूं बहुत प्यार करदे सी। अमृत तां किरण दे रोम रोम विच वसदा सी। ओ अमृत दे इक इक बोल उत्तों लखां वार कुरबान होण वास्ते तैयार सी। उसने अमृत दी खुशी वास्ते एक साल दी उडीक करना मन लिया सी, पर अंदरों अंदरी उसदा मन अमृत दीयां बाहां विच जाण लई काला पै रहा सी। अमृत नूं एक साल हो गया सी नौकरी करदे नूं, पर इस एक साल विच अमृत ते किरण एक दो वार आपस विच मिल लए सन अते शहर दे ढाबे विच बैठ के चाह भी पी आए सन। उंज अमृत एक वार किरण दे घर जा के उस दे घर वालियां नूं भी मिल आया सी। हुण दोवां पासिआं ने सलाह मशवरा करके विआह दा दिन बन दिता। फरवरी दे तीजे हफ्ते दा विआह बन्निआ गया। दोवां पासिआं तों तैयारियां हो रहीआं सन। जिवें कणकां निसरन तों बाद पक के वल्लियां बन जांदीआं हन अते किसान उस पक्की फसल नूं वढ के अपने घर लिआउण दीआं तैयारियां विच लग जांदा है, ਉਵੇਂ ਕਿਰਨ ਦੀ ਜਵਾਨੀ ਵੀ ਨਿਸਰ ਆਉਣ ਤੋਂ ਬਾਅਦ ਭਰ ਜਵਾਨੀ ਵਿੱਚ ਆ ਗਈ ਸੀ ਅਤੇ ਉਡੀਕ ਕਰ ਰਹੀ ਸੀ ਕਿ ਕਦ ਉਸਦਾ ਪਿਆਰਾ ਆਵੇ ਅਤੇ ਆਪਣੀਆਂ ਬਾਹਾਂ ਦਾ ਰੁੱਗ ਭਰ ਕੇ ਉਸਨੂੰ ਆਪਣੇ ਘਰ ਲੈ ਜਾਵੇ। ਠੰਡੀ ਮਿੱਠੀ ਰੁੱਤ ਦਾ ਚੜ੍ਹਦਾ ਸੂਰਜ ਠੰਡੀ ਮਿੱਟੀ ਰੁੱਤ ਦਾ ਚੜ੍ਹਦਾ ਸੂਰਜ ਕੰਧ ਦਾ ਢੋ ਲਾ ਕੇ ਬੈਠੀ ਅਤੇ ਧੁੱਪ ਸੇਕ ਰਹੀ ਕਿਰਨ ਦੀਆਂ ਗੱਲਾਂ ਨੂੰ ਛੇੜ ਕੇ ਸ਼ਰਾਰਤ ਜੀ ਕਰ ਜਾਂਦਾ ਸੀ। ਫੱਗਣ ਮਹੀਨੇ ਦੀ ਬਸੰਤ ਬਹਾਰ ਦੇ ਪਿਆਰ ਭਰੇ ਹਵਾ ਦੇ ਝੋਖੇ ਕਿਰਨ ਦੇ ਅੰਦਰ ਪਿਆਰ ਦੇ ਤਰਾਨੇ ਜਿਹੇ ਜਗਾ ਜਾਂਦੇ ਸਨ। ਉਧਰ ਅਮਰਤ ਦੇ ਘਰ ਵੀ ਪੂਰੀਆਂ ਤਿਆਰੀਆਂ ਹੋ ਰਹੀਆਂ ਸਨ। ਪੱਕੀ ਹੋਈ ਫਸਲ ਵਰਗੀ ਕਿਰਨ ਨੂੰ ਆਪਣੇ ਘਰ ਲਿਆਉਣ ਦੀਆਂ ਤਿਆਰੀਆਂ ਹੋ ਰਹੀਆਂ ਸਨ। ਅਮਰਤ ਨੇ ਵਿਆਹ ਵਾਸਤੇ ਇੱਕ ਮਹੀਨੇ ਦੀਆਂ ਛੁੱਟੀਆਂ ਲਈਆਂ ਸਨ। ਕੋਇਲੇ ਵਾਲੇ ਇੰਜਨ ਦੇ ਧੂਏ ਨੇ ਇੱਕ ਸਾਲ ਵਿੱਚ ਅਮਰਤ ਦਾ ਰੰਗ ਥੋੜ੍ਹਾ ਜਿਹਾ ਕਾਲਾ ਕਰ ਦਿੱਤਾ ਸੀ, ਪਰ ਇਹਨਾਂ ਛੁੱਟੀਆਂ ਵਾਲੇ 10 ਦਿਨਾਂ ਵਿੱਚ ਅਮਰਤ ਘਰ ਰਹਿ ਕੇ ਸੋਨੇ ਦੀ ਡਲੀ ਵਾਂਗ ਨਿਖਰ ਗਿਆ ਸੀ। ਹੁਣ ਤਾਂ ਅੰਮ੍ਰਿਤ ਵੀ ਹੁਸਨਮਤੀ ਕਿਰਨ ਦੇ ਸਾਗਰ ਵਿੱਚ ਡੁਬਕੀਆਂ ਲਾਉਣ ਲਈ ਕਾਹਲਾ ਪੈ ਰਿਹਾ ਸੀ।
ਵਿਆਹ ਦਾ ਬੱਝਿਆ ਹੋਇਆ ਦਿਨ ਆ ਗਿਆ। ਕਿਰਨ ਦੀ ਨਹਾਈ ਧੋਈ ਹੋ ਗਈ ਸੀ ਅਤੇ ਉਸ ਨੂੰ ਤਿਆਰ ਕਰਨ ਵਾਸਤੇ ਕਿਸੇ ਵੱਡੇ ਸ਼ਹਿਰ ਵਿੱਚੋਂ ਲੜਕੀਆਂ ਮੰਗਾਈਆਂ ਗਈਆਂ ਸਨ। ਕਿਰਨ ਦੀਆਂ ਸਹੇਲੀਆਂ ਅਤੇ ਬਿਊਟੀ ਕੈਫੇ ਵਾਲੀਆਂ ਕੁੜੀਆਂ ਜ਼ੋਰਾਂ ਸ਼ੋਰਾਂ ਨਾਲ ਕਿਰਨ ਨੂੰ ਤਿਆਰ ਕਰ ਰਹੀਆਂ ਸਨ ਜ਼ੋਰਾਂ ਸ਼ੋਰਾਂ ਨਾਲ ਕਿਰਨ ਨੂੰ ਤਿਆਰ ਕਰਨ ਵਾਸਤੇ ਲੱਗੀਆਂ ਹੋਈਆਂ ਸਨ। ਬਾਹਰ ਵਿਹੜੇ ਵਿੱਚ ਜਾਂਜੀਆਂ ਦੀ ਆਓ ਭਗਤ ਵਾਸਤੇ ਰੌਲਾ ਰੱਪਾ ਪੈ ਰਿਹਾ ਸੀ। ਉੱਧਰ ਅੰਮ੍ਰਿਤ ਦੀ ਨਹਾਈ ਧੋਈ ਤੋਂ ਬਾਅਦ ਨਾਨਕਿਆਂ ਨੇ ਸ਼ਗਨ ਕੀਤੇ। ਭਰਮੇ ਜੁੱਸੇ ਵਾਲਾ ਅੰਮ੍ਰਿਤ ਲਾੜੇ ਵਾਲੇ ਕੱਪੜਿਆਂ ਵਿੱਚ ਬਹੁਤ ਸੋਹਣਾ ਲੱਗ ਰਿਹਾ ਸੀ। ਉਂਝ ਭਾਵੇਂ ਅੰਮ੍ਰਿਤ ਬਹੁਤ ਘੱਟ ਹੀ ਦਸਤਾਰ ਬੰਨ੍ਹਦਾ ਸੀ ਕਿਉਂਕਿ ਉਸਦੇ ਦਾੜ੍ਹੀ ਕੇਸ ਨਹੀਂ ਸੀ, ਪਰ ਅੱਜ ਸੁਨਹਿਰੀ ਪੱਗ ਬੰਨ੍ਹ ਕੇ ਅੰਮ੍ਰਿਤ ਪੂਰਾ ਚੋਬਰ ਲੱਗਦਾ ਸੀ। ਨਾਨਕੇ ਦਾਦਕਿਆਂ ਨੇ ਸਾਰੇ ਸ਼ਗਨ ਕੀਤੇ ਅਤੇ ਬਰਾਤ ਪੂਰੀ ਤਰ੍ਹਾਂ ਤਿਆਰ ਹੋ ਕੇ ਅੰਮ੍ਰਿਤ ਸਮੇਤ ਗੁਰਦੁਆਰੇ ਮੱਥਾ ਟੇਕਣ ਚਲੀ ਗਈ ਅਤੇ ਫਿਰ ਖਾੜਕੂਆਂ ਦੀ ਲਾਈ ਪਾਬੰਦੀ ਮੁਤਾਬਕ 11 ਜਣਿਆਂ ਦੀ ਬਰਾਤ ਦਾ ਕਾਫਲਾ ਕਿਰਨ ਦੇ ਪਿੰਡ ਵੱਲ ਰਵਾਨਾ ਹੋ ਗਿਆ। ਦਿੱਤੇ ਹੋਏ ਟਾਈਮ ਮੁਤਾਬਕ ਬਰਾਤ ਕਿਰਨ ਦੇ ਦਰਵਾਜ਼ੇ ਅੱਗੇ ਜਾ ਖੜੀ ਸੀ। ਕਿਰਨ ਦੇ ਪਿਤਾ, ਰਿਸ਼ਤੇਦਾਰ ਅਤੇ ਗ੍ਰਾਮ ਪੰਚਾਇਤ ਨੇ ਬਰਾਤ ਨੂੰ ਜੀਓ ਆਇਆ ਆਖਿਆ ਅਤੇ ਮਿਲਣ ਦੀ ਅਰਦਾਸ ਤੋਂ ਬਾਅਦ ਜੰਜ ਨੇ ਚਾਹ ਪਾਣੀ ਛਕਿਆ ਅਤੇ ਲਾਵਾਂ ਫੇਰਿਆਂ ਵਾਸਤੇ ਗੁਰੂ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਜਾ ਬੈਠੇ। ਕਿਰਨ ਸੰਧੂਰੀ ਰੰਗ ਦੇ ਲਹਿੰਗੇ ਵਿੱਚ ਸਜੀ ਹੋਈ ਆਪਣੀਆਂ ਸਹੇਲੀਆਂ ਨਾਲ ਆਈ ਅਤੇ ਗੁਰੂ ਮਹਾਰਾਜ ਜੀ ਦੇ ਸਾਹਮਣੇ ਮੱਥਾ ਟੇਕ ਕੇ ਅਤੇ ਪਰਿਕਰਮਾ ਕਰਕੇ ਅੰਮ੍ਰਿਤ ਦੇ ਖੱਬੇ ਪਾਸੇ ਬੈਠ ਗਈ। ਪਾਠੀ ਸਿੰਘ ਨੇ ਹੁਕਮਨਾਮਾ ਲੈ ਕੇ ਚਾਰ ਲਾਵਾਂ ਦਾ ਪਾਠ ਕੀਤਾ। ਰਾਗੀ ਸਿੰਘਾਂ ਨੇ ਚਾਰ ਲਾਵਾਂ ਦਾ ਕੀਰਤਨ ਕੀਤਾ ਅਤੇ ਸੁਭਾਗ ਜੋੜੀ ਨੇ ਚਾਰ ਵਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਪ੍ਰਕਿਰਮਾ ਕੀਤੀਆਂ। ਗ੍ਰੰਥੀ ਸਿੰਘ ਨੇ ਰੀਤੀ ਅਨੁਸਾਰ ਗ੍ਰਹਿਸਥੀ ਜੀਵਨ ਨਿਭਾਉਣ ਦੇ ਅਸੂਲ ਦੱਸੇ। ਪਤੀ ਪਤਨੀ ਨੂੰ ਆਪਣੇ ਗ੍ਰਹਿਸਥੀ ਧਰਮ ਵਿੱਚ ਪੱਕੇ ਰਹਿਣ ਦੀ ਸਿੱਖਿਆ ਦਿੱਤੀ। ਰਿਵਾਜ ਮੁਤਾਬਕ ਕੁੜੀਆਂ ਨੇ ਸਪੀਕਰ ਵਿੱਚ ਸਿੱਖਿਆ ਪੜ੍ਹ ਕੇ ਸੁਣਾਈ। ਸਿੱਖਿਆ ਵਿੱਚ ਜਿਨ੍ਹਾਂ ਜਿਨ੍ਹਾਂ ਦੇ ਨਾਮ ਲਿਖੇ ਸਨ ਉਹਨਾਂ ਨੇ ਸਮਾਜਿਕ ਰਿਵਾਜ ਨੂੰ ਨਿਭਾਉਂਦਿਆਂ ਹੋਇਆਂ ਅੱਖੀਆਂ ਵਿੱਚੋਂ ਥੋੜ੍ਹਾ ਥੋੜ੍ਹਾ ਪਾਣੀ ਕੱਢਿਆ ਜਾਂ ਐਂ ਕਹਿ ਲਵੋ ਰੋਣ ਦਾ ਡਰਾਮਾ ਕੀਤਾ ਅਤੇ ਸਿੱਖਿਆ ਗਾਉਣ ਵਾਲੀਆਂ ਕੁੜੀਆਂ ਨੂੰ ਪੈਸੇ ਵੀ ਦਿੱਤੇ। ਸ਼ਾਮ ਦੀ ਰੋਟੀ ਖਾਣ ਤੋਂ ਬਾਅਦ ਡੋਲੀ ਤੋਰਨ ਦੀ ਤਿਆਰੀ ਹੋਣ ਲੱਗੀ। ਲਾੜੇ ਨੂੰ ਦੋ ਦੋਸਤਾਂ ਸਮੇਤ ਘਰ ਦੇ ਵਿਹੜੇ ਵਿੱਚ ਬੁਲਾ ਕੇ ਮੇਲਣਾ ਵੱਲੋਂ ਸਿੱਠਣੀਆਂ ਦਿੱਤੀਆਂ ਗਈਆਂ। ਰਿਵਾਜ ਮੁਤਾਬਕ ਜਿਨ੍ਹਾਂ ਸਿੱਠਣੀਆਂ ਵਿੱਚ ਦੋ ਚਾਰ ਕਰਾਰੀਆਂ ਗਾਲਾਂ ਵੀ ਦਿੱਤੀਆਂ ਹੁੰਦੀਆਂ ਹਨ ਅਤੇ ਲਾੜਾ ਅਤੇ ਹੋਰ ਜਾਂਜੀ ਢੀਠ ਜਿਹੇ ਹੋ ਕੇ ਸੁਣਦੇ ਰਹਿੰਦੇ ਹਨ ਅਤੇ ਥੋੜ੍ਹਾ ਜਿਹਾ ਹੱਸ ਛੱਡਦੇ ਹਨ। 4 ਕੁ ਵਜੇ ਡੋਲੀ ਤੋਰ ਦਿੱਤੀ ਗਈ। ਸ਼ਗਨਾਂ ਦੇ ਗੀਤਾਂ ਦੀ ਗੂੰਜ ਅੰਦਰ ਕਿਰਨ ਨੂੰ ਫੁੱਲਾਂ ਨਾਲ ਸਜੀ ਡੋਲੀ ਵਾਲੀ ਕਾਰ ਵਿੱਚ ਬਿਠਾ ਦਿੱਤਾ। ਮੁੰਡੇ ਵਾਲਿਆਂ ਦਾ ਪਿੰਡ ਜ਼ਿਆਦਾ ਦੂਰ ਨਹੀਂ ਸੀ। ਬਸ 30-40 ਮਿੰਟ ਵਿੱਚ ਬਰਾਤ ਡੋਲਾ ਲੈ ਕੇ ਘਰ ਪਹੁੰਚ ਗਈ। ਹਾਲੀ ਦਿਨ ਕਾਫੀ ਖੜਾ ਸੀ। ਕਿਰਨ ਨੂੰ ਖੁਸ਼ੀਆਂ ਦੇ ਗੀਤ ਗਾ ਗਾ ਕੇ ਡੋਲੀ ਵਿੱਚੋਂ ਉਤਾਰਿਆ ਗਿਆ ਅਤੇ ਕਮਰੇ ਵਿੱਚ ਨਵੇਂ ਪਲੰਘ ਉੱਤੇ ਜਾ ਬਿਠਾਇਆ ਮੇਲਣਾ ਨੇ ਨੱਚ ਨੱਚ ਕੇ ਧਰਤੀ ਪੁੱਠੀ ਕਰ ਦਿੱਤੀ। ਨੱਚਦਿਆਂ ਟੱਪਦਿਆਂ ਅਤੇ ਖੁਸ਼ੀ ਮਨਾਉਂਦਿਆਂ ਲਾਗੀ ਲਾਗਣਾ ਨੂੰ ਲਾਗ ਦਿੰਦਿਆਂ ਹੋਇਆਂ ਹਨੇਰਾ ਜਿਹਾ ਹੋ ਗਿਆ ਸੀ। ਹੁਣ ਸਾਰੀਆਂ ਮੇਲਣਾਂ ਅਤੇ ਲਾਗਣਾਂ ਰੋਟੀ ਵਰਤਾਉਣ ਵਿੱਚ ਲੱਗ ਗਈਆਂ ਸਨ। ਹਰ ਕੋਈ ਆਪਣਿਆਂ ਨੂੰ ਬੁਲਾ ਬੁਲਾ ਕੇ ਰੋਟੀ ਖਵਾ ਰਿਹਾ ਸੀ।
ਕਿਰਨ ਦਾ ਹੱਥ ਮੂੰਹ ਧਵਾ ਕੇ ਨਾਨਕਿਆਂ ਤੇ ਦਾਦਕਿਆਂ ਦੀਆਂ ਮੇਲਣਾ ਨੇ ਉਸ ਨੂੰ ਰੋਟੀ ਖਵਾ ਦਿੱਤੀ ਸੀ। ਕਿਰਨ ਨੇ ਥੋੜ੍ਹੀ ਜਿਹੀ ਰੋਟੀ ਖਾਧੀ ਸੀ। ਉਹ ਭਾਰੇ ਕੱਪੜਿਆਂ ਵਿੱਚ ਘਬਰਾਹਟ ਤੇ ਥਕਾਵਟ ਮਹਿਸੂਸ ਕਰ ਰਹੀ ਸੀ। ਉਸ ਨੂੰ ਭੁੱਖ ਵੀ ਘੱਟ ਹੀ ਲੱਗੀ ਸੀ। ਪਤਾ ਨਹੀਂ ਘਬਰਾਹਟ ਹੋ ਰਹੀ ਸੀ ਜਾਂ ਪਿਆਰੇ ਨੂੰ ਮਿਲਣ ਲਈ ਮਨ ਕਾਹਲਾ ਪੈ ਰਿਹਾ ਸੀ। ਰਾਤ ਦੇ 9 ਵੱਜ ਗਏ ਸਨ। ਮੇਲਣਾ ਕਿਰਨ ਦੇ ਕਮਰੇ ਵਿੱਚ ਸਾਰੇ ਕੱਪੜਿਆਂ ਦੀ ਤਿਆਰੀ ਕਰਕੇ ਆਪਣੇ ਆਪਣੇ ਬਿਸਤਰਿਆਂ ਵਿੱਚ ਜਾ ਵੜੀਆਂ ਸਨ। ਕਿਰਨ ਪਲੰਘ ਉੱਤੇ ਬੈਠੀ ਸੀ। ਆਪਣਾ ਨਵਾਂ ਜੀਵਨ ਸ਼ੁਰੂ ਕਰਨ ਵਾਸਤੇ ਆਪਣੇ ਜੀਵਨ ਸਾਥੀ ਦਾ ਇੰਤਜ਼ਾਰ ਕਰ ਰਹੀ ਸੀ। ਅੰਮ੍ਰਿਤ ਬਾਹਰ ਵਿਹੜੇ ਵਿੱਚ ਨਿੰਮ ਥੱਲੇ ਆਪਣੇ ਦੋਸਤਾਂ ਕੋਲ ਬੈਠਾ ਸੀ। ਦੋਸਤ ਸ਼ਰਾਬ ਪੀ ਰਹੇ ਸਨ, ਪਰ ਅੰਮ੍ਰਿਤ ਨੇ ਸ਼ਰਾਬ ਨਹੀਂ ਪੀਤੀ ਸੀ ਕਿਉਂਕਿ ਉਹ ਅਜੇ ਤੱਕ ਇਸ ਸ਼ਰਾਬ ਵਰਗੀ ਭੈੜੀ ਬਲਾ ਤੋਂ ਬਚਿਆ ਹੋਇਆ ਸੀ। ਉਹ ਅਜੇ ਤੱਕ ਇਸ ਸ਼ਰਾਬ ਵਰਗੀ ਭੈੜੀ ਬਲਾ ਤੋਂ ਬਚਿਆ ਹੋਇਆ ਸੀ। ਘਰ ਦਾ ਬਾਹਰਲਾ ਦਰਵਾਜ਼ਾ ਬੰਦ ਸੀ। ਫਰਵਰੀ ਮਹੀਨੇ ਵਿੱਚ ਪੰਜਾਬ ਅੰਦਰ ਰਾਤ ਨੂੰ ਕਾਫ਼ੀ ਠੰਡ ਹੁੰਦੀ ਹੈ ਅਤੇ ਧੁੰਦ ਵੀ ਜਲਦੀ ਹੀ ਪੈਣ ਲੱਗ ਜਾਂਦੀ ਹੈ। ਰਾਤ ਨੂੰ ਇੰਨੀ ਸੰਘਣੀ ਧੁੰਦ ਪੈਂਦੀ ਹੈ ਕਿ ਨੇੜੇ ਖੜ੍ਹਾ ਬੰਦਾ ਵੀ ਦਿਖਾਈ ਨਹੀਂ ਦਿੰਦਾ। 9:15 ਦਾ ਟਾਈਮ ਸੀ ਕਿ ਬਾਹਰੋਂ ਦਰਵਾਜ਼ਾ ਖੜਕਿਆ। ਇੱਕ ਮੁੰਡੇ ਨੇ ਜਾ ਕੇ ਦਰਵਾਜ਼ਾ ਖੋਲ੍ਹਿਆ ਤਾਂ ਅੱਗੋਂ ਕੋਈ ਅਜਨਬੀ ਜਿਹਾ ਬੰਦਾ ਖੜ੍ਹਾ ਸੀ। ਮੁੰਡੇ ਨੇ ਕਿਹਾ, ਦੱਸੋ ਬਾਈ ਜੀ ਕੀ ਗੱਲ ਹੈ? ਉਸ ਅਜਨਬੀ ਨੇ ਕਿਹਾ, ਮੈਂ ਅੰਮ੍ਰਿਤ ਨੂੰ ਮਿਲਣਾ ਹੈ। ਮੁੰਡੇ ਨੇ ਕਿਹਾ, ਆ ਜਾਓ ਅੰਦਰ ਆ ਜਾਓ। ਅਜਨਬੀ ਨੇ ਕਿਹਾ, ਨਹੀਂ ਮੈਂ ਅੰਦਰ ਨਹੀਂ ਆਉਣਾ, ਅੰਮ੍ਰਿਤ ਨੂੰ ਬਾਹਰ ਭੇਜ ਦਿਓ, ਬਹੁਤ ਜ਼ਰੂਰੀ ਕੰਮ ਹੈ। ਉਸ ਮੁੰਡੇ ਨੇ ਅੰਮ੍ਰਿਤ ਨੂੰ ਜਾ ਕੇ ਕਿਹਾ ਕਿ ਬਾਈ ਜੀ, ਕੋਈ ਅਣਜਾਣ ਜਿਹਾ ਬੰਦਾ ਹੈ ਅਤੇ ਤੈਨੂੰ ਮਿਲਣ ਵਾਸਤੇ ਕਹਿੰਦਾ ਅਤੇ ਆਖਦਾ ਕਿ ਬਹੁਤ ਜ਼ਰੂਰੀ ਕੰਮ ਹੈ। ਜਦੋਂ ਅੰਮ੍ਰਿਤ ਉਸ ਬੰਦੇ ਨੂੰ ਮਿਲਣ ਗਿਆ ਤਾਂ ਉਸਨੇ ਅੰਮ੍ਰਿਤ ਨੂੰ ਦਰਵਾਜ਼ੇ ਤੋਂ ਬਾਹਰ ਬੁਲਾ ਕੇ ਅਤੇ ਥੋੜ੍ਹੀ ਦੂਰ ਲੈ ਜਾ ਕੇ ਉਸਦੇ ਕੰਨ ਵਿੱਚ ਕੁਝ ਆਖਿਆ, ਜਿਸ ਨੂੰ ਸੁਣ ਕੇ ਅੰਮ੍ਰਿਤ ਨੇ ਉੱਥੇ ਖੜ੍ਹੇ ਨੇ ਹੀ ਦਰਵਾਜ਼ੇ ਦੀ ਬਾਰੀ ਵਿੱਚ ਖੜ੍ਹੇ ਆਪਣੇ ਦੋਸਤਾਂ ਨੂੰ ਆਖਿਆ, ਮੈਂ ਥੋੜ੍ਹੀ ਦੇਰ ਨੂੰ ਆਉਂਦਾ, ਤੁਸੀਂ ਬਾਰੀ ਬੰਦ ਕਰ ਲਵੋ। ਅੰਮ੍ਰਿਤ ਦੇ ਦੋਸਤ ਡਰਜੇ ਗਏ ਸਨ ਕਿਉਂਕਿ ਉਸ ਸਮੇਂ ਮਾਹੌਲ ਹੀ ਇਸ ਤਰ੍ਹਾਂ ਦਾ ਚੱਲ ਰਿਹਾ ਸੀ। ਉਹ ਬਾਰੀ ਬੰਦ ਕਰਕੇ ਨਿੰਮ ਥੱਲੇ ਆ ਬੈਠੇ ਸਨ ਅਤੇ ਪੀਤੀ ਸ਼ਰਾਬ ਦਾ ਸਾਰਾ ਨਸ਼ਾ ਉਤਰ ਗਿਆ ਸੀ। ਹੁਣ ਉਹ ਅੰਮ੍ਰਿਤ ਦਾ ਇੰਤਜ਼ਾਰ ਕਰ ਰਹੇ ਸੀ ਪਰ ਅਜੇ ਤੱਕ ਉਹ ਆਇਆ ਨਹੀਂ ਸੀ। ਉਸ ਨੂੰ ਗਿਆ 1/2 ਘੰਟਾ ਹੋ ਗਿਆ ਸੀ। ਕਿਰਨ ਪਲੰਘ ਦੀ ਢੋ ਲਾ ਕੇ ਬੈਠੀ ਅੰਮ੍ਰਿਤ ਦਾ ਇੰਤਜ਼ਾਰ ਕਰ ਰਹੀ ਸੀ। ਹੁਣ ਤਾਂ ਉਸਦੀਆਂ ਅੱਖਾਂ ਵਿੱਚ ਵੀ ਨੀਂਦ ਰੜਕਣ ਲੱਗ ਪਈ ਸੀ। ਸੋ ਦੋਸਤੋ, ਇਸ ਤੋਂ ਅੱਗੇ ਦਾ ਚੈਪਟਰ ਫੇਰ ਸੁਣਾਂਗੇ।